ਪੰਜਾਬ ਟੀਵੀ ਤੇ ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਪੰਜਾਬ ਕਾਂਗਰਸ ਦੀ ਪਰਫਾਰਮੈਂਸ ਨੂੰ ਲੈ ਕੇ ਦੋ ਪੜਾਅ ਵੀ ਚਰਚਾ ਕਰ ਰਹੇ ਹਾਂ। ਜਿੱਦਾਂ ਪਹਿਲੇ ਪੜਾਅ ਦੀ ਚਰਚਾ 'ਚ ਕਈ ਅਹਿਮ ਮੁੱਦਿਆਂ ਨੂੰ ਲਿਆ ਗਿਆ, ਇਸੇ ਢੰਗ ਨਾਲ ਦੂਜੇ ਪੜਾਅ ਦੀ ਚਰਚਾ ਜਿਹੜੇ ਮਹਿਮਾਨ ਸਾਡੇ ਨਾਲ ਹਾਜ਼ਰ ਨੇ, ਕਰਨਲ ਸੀਡੀ ਸਿੰਘ ਕੰਬੋਜ, ਇੰਦਰਪ੍ਰੀਤ ਸਿੰਘ ਜੀ ਅਤੇ ਕਾਂਗਰਸ ਪਾਰਟੀ ਵੱਲੋਂ ਸੀਨੀਅਰ ਨੇਤਾ ਗੁਰਵਿੰਦਰ ਸਿੰਘ ਬਾਲੀ ਜੀ। ਮੈਂ ਤਿੰਨੇ ਹੀ ਮਹਿਮਾਨਾਂ ਨੂੰ ਜੀਆਂ ਆਖਦਾ ਔਰ ਉਹਨਾਂ ਮੁੱਦਿਆਂ ਨੂੰ ਲਵਾਂਗੇ ਜਿਹੜੇ ਮੁੱਦੇ ਅਸੀਂ ਪਹਿਲੇ ਪੜਾਅ ਦੇ ਵਿੱਚ ਨਹੀਂ ਲੈ ਸਕੇ। ਬਾਲੀ ਜੀ, ਦੋ ਆਪਾਂ ਇਹਨਾਂ ਮੁੱਦਿਆਂ 'ਤੇ ਚਰਚਾ ਕਰਦੇ ਹਾਂ ਔਰ ਖਾਸ ਤੌਰ 'ਤੇ ਜਦੋਂ ਪਹਿਲੇ ਪੜਾਅ 'ਚ ਤੜੇਬੰਦਕ ਲੜਾਈ ਦੀ ਵੀ ਗੱਲ ਆਈ, ਤੁਸੀਂ ਕਿਹਾ ਕਿ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ, ਵੱਡੀ ਪਾਰਟੀ ਹੈ, ਸਮੁੰਦਰ ਹੈ। ਜਿੱਦਾਂ ਕਰਨ ਸਿਟੀ ਕੰਬੋਜ ਨੇ ਵੀ ਇਸ ਗੱਲ ਦੇ ਉੱਤੇ ਆਪਣਾ ਕੁਐਸਚਨ ਲੈ ਕੇ ਰੇਜ਼ ਕੀਤਾ। ਜੇ ਮੈਂ ਬਿਲਕੁਲ ਲੇਟੈਸਟ ਤੁਹਾਡਾ ਇਸ ਮੁੱਦੇ ਵੱਲ ਧਿਆਨ ਦੇਵਾਂ ਕਿ ਪਿਛਲੇ ਦਿਨਾਂ ਦੇ ਅੰਦਰ ਕਾਂਗਰਸ ਪਾਰਟੀ ਦੇ ਜਿਹੜੇ ਮੁੱਖ ਸਪੋਕਸਮੈਨ ਜਿਹੜੇ ਮੰਨੇ ਜਾਂਦੇ ਆ ਉਹਨਾਂ ਵੱਲੋਂ ਜਿਹੜਾ ਇਤਰਾਜ਼ ਆਇਆ, ਬਾਅਦ ਦੇ ਵਿੱਚ ਉਹਨਾਂ ਦਾ ਅਸਤੀਫਾ ਆਇਆ, ਇਸ ਤਰ੍ਹਾਂ ਜਗਮੀਤ ਬਰਾੜ ਜਿਹੜਾ ਹੈਗਾ ਉਹਨਾਂ ਦੇ ਮੁੱਦੇ 'ਤੇ ਆਇਆ, ਇਹ ਲੱਗਦਾ ਨਹੀਂ ਕਿ ਪਾਰਟੀ ਦੀ ਅੰਦਰੂਨੀ ਧੜੇਬੰਦੀ ਆਪਣੇ ਆਪ ਬਾਹਰ ਆ ਰਹੀ ਹੈ? ਬਿਲਕੁਲ ਕੋਈ ਧੜੇਬੰਦੀ ਨਹੀਂ। ਦੇਖੋ, ਇਹ ਤੁਸੀਂ ਸੋਚਦੇ ਹੋ, ਇਹ ਮੀਡੀਆ ਸੋਚਦਾ ਸੀ ਤੁਸੀਂ ਪਾਰਟੀ ਬਾਲੀ ਜੀ ਮੇਰੀ ਇੱਕ ਬਾਲੀ ਜੀ ਜਦੋਂ ਬਿਆਨ ਸਰ ਮੈਂ ਦੱਸ ਰਿਹਾ ਤੁਹਾਡਾ ਜਵਾਬ ਬਾਲੀ ਜੀ ਜਿਹੜੀ ਬਿਆਨਬਾਜੀ ਆ ਰਹੀ ਹੈ ਮੈਂ ਨਹੀਂ ਕੀਤੀ। ਯੈਸ ਯੈਸ, ਮੈਂ ਨਹੀਂ ਮੀਡੀਆ ਨਹੀਂ ਕੀਤੀ। ਠੀਕ ਕਹਿ ਰਹੇ ਹੋ ਜੀ, ਜਿਹੜੀ ਬਿਆਨਬਾਜੀ ਆਏਗਾ ਉਹਦੇ ਤੇ ਐਕਸ਼ਨ ਹੋਏਗਾ, ਉਹਨੂੰ ਸਸਪੈਂਡ ਕਰਤਾ ਜਾਏਗਾ। ਬਿਲਕੁਲ ਸਹੀ ਕੀਤਾ ਅਮਰਿੰਦਰ ਸਿੰਘ ਜੀ, ਵਧਾਈ ਦੇ ਪੁੱਤਰ ਨੇ। ਅਗਰ ਤੁਸੀਂ ਪਾਰਟੀ ਡਿਸਿਪਲਿਨ ਤੋਂ ਬਿਲਕੁਲ ਬਾਹਰ ਜਾਓਗੇ ਤੇ ਤੁਸੀਂ ਕੀ ਸਮਝੋਗੇ ਕਿ ਉਹਨਾਂ ਨੂੰ ਅਸੀਂ ਗੁਲਾਬ ਦਾ ਫੁੱਲ ਦੇਵਾਂਗੇ? ਬਿਲਕੁਲ, ਪਾਰਟੀ ਡਿਸਿਪਲਿਨ ਦੇ ਅੰਦਰ ਰਹਿਣਾ ਪਏਗਾ, ਪਾਰਟੀ ਡਿਸਿਪਲਿਨ 'ਚ ਰਹਿ ਕੇ ਗੱਲ ਕਰਨੀ ਪਏਗੀ। ਔਰ PCC ਪ੍ਰੈਜੀਡੈਂਟ ਇਜ਼ ਆਲ ਇਨ ਆਲ, ਅਗਰ ਤੁਸੀਂ PCC ਪ੍ਰੈਜੀਡੈਂਟ ਦੇ ਖਿਲਾਫ ਕੋਈ ਗੱਲ ਕਰੋ, ਚਾਹੇ ਉਹ ਵੀਰ ਦਵਿੰਦਰ ਸਿੰਘ ਹੋਵੇ ਚਾਹੇ ਇਦੂ ਵੱਡਾ ਵੀ ਕੋਈ ਹੋਵੇ, ਅਗਰ ਤੁਸੀਂ ਪ੍ਰੈਜੀਡੈਂਟ ਅਗਰ ਉਹਨਾਂ ਦੇ ਪ੍ਰੈਜੀਡੈਂਟ ਦੇ ਖਿਲਾਫ ਤੁਸੀਂ ਗੱਲ ਕਰੋਗੇ ਪ੍ਰੈਜੀਡੈਂਟ ਉਹ ਤੇ ਐਕਸ਼ਨ ਲੈਣਗੇ। ਜੀ ਜੀ ਬਿਲਕੁਲ, ਕਰਨਲ ਸਿਟੀ ਕੰਬੋਜ ਮੈਂ ਆਉਣਾ ਤੁਹਾਡੇ ਵੱਲ। ਬਾਲੀ ਜੀ, ਇਸ ਮੁੱਦੇ 'ਤੇ ਜਦੋਂ ਆਪਾਂ ਚਰਚਾ ਕਰਦੇ ਹਾਂ, ਵੀਰ ਦਵਿੰਦਰ ਨੇ ਖਾਸ ਤੌਰ 'ਤੇ ਗੱਲ ਕਹੀ ਹੈ ਕਿ ਮੈਨੂੰ ਜਿਹੜਾ ਹੈਗਾ ਪਾਰਟੀ ਦਾ ਮੁੱਖ ਸਪੋਕਸਮੈਨ ਬਣਾਇਆ ਗਿਆ ਪਿਛਲੇ 3 ਮਹੀਨਿਆਂ ਤੋਂ, ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਦੇ ਲਈ ਕੋਸ਼ਿਸ਼ ਕਰ ਰਿਹਾ, ਕੈਪਟਨ ਅਮਰਿੰਦਰ ਸਿੰਘ ਮੈਨੂੰ ਮਿਲ ਹੀ ਨਹੀਂ ਰਹੇ। ਬਿਲਕੁਲ, ਇਹ ਗੱਲ ਵੀਰ ਦਵਿੰਦਰ ਦੇ ਕਮੈਂਟਸ ਹੈ, ਬਿਲਕੁਲ ਗਲਤ ਜੀ। ਇੰਨਾ ਵੱਡਾ ਉਹਨਾਂ ਨੂੰ ਉਹਦਾ, ਮੈਂ ਨਖੇਧੀ ਕਰਦਾ ਇਸ ਗੱਲ ਦੀ, ਇੰਨਾ ਵੱਡਾ ਉਹਨਾਂ ਨੂੰ ਉਹਦਾ, ਇਹ ਮੀਡੀਆ ਨੇ ਤਾਂ ਨਹੀਂ ਕਹੀ ਬਾਲੀ ਜੀ, ਇਹ ਵੀਰ ਦਵਿੰਦਰ ਨੇ ਕਹੀ ਹੈ, ਮੀਡੀਆ ਨੇ, ਤੁਸੀਂ ਠੀਕ ਕਰ ਰਹੇ ਹੋ ਜੀ। ਮੈਂ ਪੜ੍ਹਿਆ ਉਹਦੇ ਵਿੱਚ ਪੇਪਰ ਦੇ ਵਿੱਚ, ਇੱਦਾਂ ਦੀ ਕਦੀ ਕੋਈ ਮੇਰੇ ਵਰਗਾ ਵਰਕਰ ਪਾਰਟੀ ਦਾ, ਮੈਂ ਪਾਰਟੀ ਦਾ ਵਰਕਰ ਹਾਂ, ਤੁਸੀਂ ਸੀਨੀਅਰ ਕੋਚ ਜਾਂ ਜੂਨੀਅਰ ਕੋਚ ਤੇ ਕੰਮ ਕਰਨ ਵਾਲੇ ਬੰਦੇ ਆ ਪਾਰਟੀ ਦੇ, ਅਸੀਂ ਅਮਰਿੰਦਰ ਸਿੰਘ ਜੀ ਦੇ ਬੰਦਿਆਂ ਨੂੰ ਫੋਨ ਕਰਦੇ ਆ, ਉਹਨਾਂ ਦੇ PS ਨੂੰ ਫੋਨ ਕਰਦੇ ਆ, ਸਾਨੂੰ ਦਿੱਲੀ ਟਾਈਮ ਮਿਲ ਜਾਂਦਾ, ਸਾਨੂੰ ਇੱਥੇ ਟਾਈਮ ਮਿਲ ਜਾਂਦਾ, ਸਾਨੂੰ PCC 'ਚ ਟਾਈਮ ਮਿਲ ਜਾਂਦਾ, ਕਈ ਵਾਰੀ ਉਹ ਇਕੱਲੇ PCC 'ਚ ਆ ਜਾਂਦੇ ਨੇ। ਬਿਲਕੁਲ, ਇਹਨਾਂ ਦੀ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਵੀਰ ਦਵਿੰਦਰ ਵਰਗਾ ਬੰਦਾ ਇਹੋ ਜਿਹੀ ਗੱਲ ਕਵੇ ਕਿ ਜੀ ਮੈਂ ਉਹਨਾਂ ਨੂੰ ਫੋਨ ਕੀਤਾ 3 ਮਹੀਨੇ ਤੋਂ ਮੈਨੂੰ ਵੇਲੇ ਨਹੀਂ, ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਉਹ ਪਾਰਟੀ, ਪਹਿਲੇ ਉਹ ਅਕਾਲੀ ਦਲ 'ਚ ਚਲੇ ਗਏ, ਅਕਾਲੀ ਦਲ ਨੇ ਉਹਨਾਂ ਨੂੰ ਨਕਾਰਤਾ, ਫਿਰ ਉਹ ਕਾਂਗਰਸ 'ਚ ਆ ਗਏ, ਕਾਂਗਰਸ ਨੇ ਨਕਾਰਤਾ, ਫਿਰ ਅਕਾਲੀ ਦਲ 'ਚ ਚਲੇ ਗਏ, ਇਹ ਕਿੱਦਾਂ ਦੀ ਗੱਲ ਹੈ? ਇੰਨਾ ਵੱਡਾ ਅਹੁਦਾ ਦਿੱਤਾ ਕਾਂਗਰਸ ਨੇ, ਮਿਹਰਬਾਨੀ ਕਰਤੀ ਉਹਨਾਂ ਦੀ ਜੀ। ਉਹ ਕਹਿੰਦੇ ਕਿ ਮੈਨੂੰ ਪੁੱਛਿਆ ਨਹੀਂ ਰਿਹਾ ਜਗਮੀਤ ਬਰਾੜ, ਜਗਮੀਤ ਬਰਾੜ ਦੇ ਬਾਰੇ ਵੀ ਪਾਰਟੀ ਦੇ ਅੰਦਰ ਲਗਾਤਾਰ ਇਹ ਬਿਆਨ ਆ ਰਿਹਾ ਕਿ ਜਗਮੀਤ ਬਰਾੜ ਨੂੰ ਪਾਰਟੀ 'ਚੋਂ ਕੱਢਿਆ ਜਾਵੇ। ਬਾਲੀ ਜੀ, ਕਿੱਥੇ ਰੁਕੇਗੀ ਇਹ? ਨਹੀਂ ਦੇਖੋ, ਮੈਂ ਜਗਮੀਤ ਬਰਾੜ ਜੀ ਦੇ ਬਾਰੇ ਸਿਰਫ ਇੰਨੀ ਗੱਲ ਕੀ ਕਹਾਂਗੇ ਕਿ ਜਗਮੀਤ ਬਰਾੜ ਜੀ ਚਲੇ ਗਏ ਸਨ, ਉਸ ਤੋਂ ਬਾਅਦ ਫਿਰ ਪਾਰਟੀ ਦੇ ਵਿੱਚ ਨੇ, ਕੋਈ ਪਾਰਟੀ ਤੋਂ ਬਾਹਰ ਨਹੀਂ ਗਏ ਸਨ। ਹਲਚਲ ਤਾਂ ਹੈ, ਫਿਰ ਹਲਚਲ ਹੈ। ਅਗਰ ਕੋਈ ਸੱਚਾਈ ਗੱਲ ਕਰਦਾ, ਅਗਰ ਕੋਈ ਇਹੋ ਜਿਹੀ ਗੱਲਬਾਤ ਹੈਗੀ, ਅਮਰਿੰਦਰ ਸਿੰਘ ਸਾਹਿਬ ਉਸ ਚੀਜ਼ ਨੂੰ ਬੜੇ ਨਜ਼ਰੀਏ ਨਾਲ ਦੇਖ ਰਹੇ। ਜੀ ਜੀ, ਕੋਈ ਐਸੀ ਗੱਲ ਜੀ ਜੀ ਕਨਰ ਸਿਟੀ ਕੰਬੋਜ, ਹੁਣ ਤੁਸੀਂ ਗੱਲ ਕਰ ਸਕਦੇ ਹੋ, ਬਹੁਤ ਉੱਚੀ ਉੱਚੀ ਗੱਲ ਕਰਦੇ ਨੇ, ਮੈਂ ਬੜੇ ਪਿਆਰ ਨਾਲ ਇਹਨਾਂ ਨੂੰ ਇੱਕ ਗੱਲ ਪੁੱਛਦਾ। ਕਨਰ ਸਾਹਿਬ, ਅੱਜ ਤੁਹਾਡਾ ਮੁੱਦਾ ਨਹੀਂ ਨਾ, ਕਿਉਂਕਿ ਕਾਂਗਰਸ ਦਾ ਮੁੱਦਾ, ਇਸ ਕਰਕੇ ਤੁਹਾਨੂੰ ਪਿਆਰੀਆਂ ਲੱਗਦੀਆਂ। ਨਹੀਂ ਨਹੀਂ, ਮੈਂ ਪਿਆਰ ਨਾਲ ਪੁੱਛਦਾ ਜੀ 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 ਕਿ ਬਾਲੀ ਸਾਹਿਬ, ਓਕੇ ਬਾਲੀ ਸਾਹਿਬ ਜੀ, ਜਦੋਂ ਅਮਰਿੰਦਰ ਹੋਣਾ ਨੇ ਚਿੱਠੀ ਲਿਖੀ ਪ੍ਰਤਾਪ ਬਾਜਵਾ ਦੇ ਖਿਲਾਫ ਕਿ ਇਹ ਸਮਗਲਰ ਹੈ ਔਰ ਮੈਂ ਇਹਨੂੰ ਪ੍ਰਧਾਨ ਨਹੀਂ ਮੰਨਦਾ, ਕੀ ਇਹ ਇਨਡਿਸਿਪਲਿਨ ਨਹੀਂ? ਕਿਆ ਇਜ਼ ਇਟ ਰਾਈਟ ਕਿ ਤੁਸੀਂ ਉਹ ਚਿੱਠੀ ਸਿਰਫ ਕਹਿਣ ਤੇ ਕਹਿ ਰਹੇ ਹੋ? ਤੁਸੀਂ, ਤੁਹਾਡੇ ਕੋਲ ਕੋਈ ਪ੍ਰੂਫ ਹੈ? ਤੁਸੀਂ ਇਲਜ਼ਾਮ ਲਾ ਰਹੇ ਹੋ ਇਸ ਚੀਜ਼ ਦਾ?
ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਸੋਨੀਆ ਗਾਂਧੀ ਨੇ ਉਹਨਾਂ ਨੇ ਚਿੱਠੀ ਲਿਖੀ ਹੈ ਜਾਂ ਉਹਨਾਂ ਨੇ ਕੋਈ ਓਪਨਲੀ ਦੱਸੀ ਇਹ ਚੀਜ਼ ਕਿ ਆਹ ਦੇਖੋ ਜੀ ਚਿੱਠੀ ਹੈਗੀ ਜੀ ਉਹਨਾਂ ਨੇ ਪ੍ਰਤਾਪ ਬਾਜਵਾ ਐਵੇਂ ਤੁਹਾਡੇ ਵਰਗੇ ਬੰਦੇ ਉਡਾ ਦਿੰਦੇ ਨੇ ਗੱਲਾਂ ਇਹੋ ਜਿਹੀਆਂ ਗੱਲਾਂ ਹੀ ਕਹਿੰਦੇ ਤੁਹਾਨੂੰ ਪ੍ਰਤਾਪ ਬਾਜਵਾ ਹੀ ਮੈਂ ਪ੍ਰਤਾਪ ਬਾਜਵਾ ਦੇ ਨੇੜੇ ਸੀ ਅਸੀਂ ਉਹਨਾਂ ਨੂੰ ਪੁੱਛਿਆ ਬਿਲਕੁਲ ਗਲਤ ਇਸ ਗੱਲ ਦੀ ਵੀ ਨਿਖੇਧੀ ਕਰਦੇ ਆ ਕੋਈ ਇਹੋ ਜਿਹੀ ਗੱਲ ਨਹੀਂ ਨਹੀਂ ਰੌਲਾ ਪਾਉਣ ਦੀ ਗੱਲ ਨਹੀਂ ਇੱਕ ਮਿੰਟ ਇਹ ਤਾਂ ਜਦੋਂ ਬੋਲੀ ਜਾ ਰਹੇ ਨੇ ਨਾ ਆਪਾਂ ਦੇ ਵਿੱਚ ਬੋਲਦੇ ਨਹੀਂ ਹੈਗੇ ਨਹੀਂ ਤੁਸੀਂ ਗੱਲ ਕਰੋ ਆਪਣੀ ਮੈਂ ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਜੇ ਪ੍ਰਤਾਪ ਬਾਜਵਾ ਪ੍ਰਧਾਨ ਬਣਿਆ ਅਮਰਿੰਦਰ ਨੇ ਕਿਹਾ ਮੈਂ ਇਹਨੂੰ ਪ੍ਰਧਾਨ ਨਹੀਂ ਮੰਨਦਾ ਜੇ ਅਮਰਿੰਦਰ ਸਿੰਘ ਕੇਪੀ ਬਣਿਆ ਉਹਨੂੰ ਨਹੀਂ ਪ੍ਰਧਾਨ ਮੰਨਦਾ ਲਾਲ ਸਿੰਘ ਦੇ ਖਿਲਾਫ ਇਹਨਾਂ ਨੇ ਇੰਨੀ ਮੁਹਿੰਮ ਚੁੱਕੀ ਜਦੋਂ ਉਹ ਪ੍ਰਧਾਨ ਬਣਨ ਲੱਗਾ ਪੁੱਛ ਲਓ ਜਾ ਕੇ ਲਾਲ ਸਿੰਘ ਉਹਨਾਂ ਨੂੰ ਤੁਸੀਂ ਸ਼ਮਸ਼ੇਰ ਸਿੰਘ ਦੁੱਲੋ ਉਹਦੇ ਖਿਲਾਫ ਇਹ ਕੀ ਕੁਛ ਬੋਲੇ ਇਹ ਜੇ ਸੋਨੀਆ ਗਾਂਧੀ ਨੂੰ ਤੁਸੀਂ ਆਪਣਾ ਪ੍ਰਧਾਨ ਮੰਨਦੇ ਹੋ ਅਤੇ ਜੇ ਉਹ ਕਿਸੇ ਬੰਦੇ ਨੂੰ ਪ੍ਰਧਾਨ ਬਣਾਉਂਦੀ ਹੈ ਲੈਟਸ ਏ ਪ੍ਰਤਾਪ ਬਾਜਵਾ ਨੂੰ ਸ਼ਮਸ਼ੇਰ ਸਿੰਘ ਦੁੱਲੋ ਨੂੰ ਹੰਸਪਾਲ ਨੂੰ ਅਮਰਿੰਦਰ ਸਿੰਘ ਕੇਪੀ ਨੂੰ ਕੈਪਟਨ ਜਾਂ ਰਜਿੰਦਰ ਕੌਰ ਪੱਠਲ ਨੂੰ ਕੈਪਟਨ ਅਮਰਿੰਦਰ ਕਿਸੇ ਨੂੰ ਪ੍ਰਧਾਨ ਹੀ ਨਹੀਂ ਮੰਨਦੇ ਉਹ ਤਾਂ ਬਗਾਵਤ ਕਰਦੇ ਨੇ ਸੋਨੀਆ ਗਾਂਧੀ ਦੀ ਜਿਹੜੀ ਕਿ ਨੈਸ਼ਨਲ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਉੱਤੇ ਕੋਈ ਡਿਸਿਪਲਿਨ ਲਾਗੂ ਨਹੀਂ ਬਾਕੀ ਸਾਰਿਆਂ ਦੇ ਉੱਤੇ ਡਿਸਿਪਲਿਨ ਲਾਗੂ ਹੈ ਹੁਣ ਤੁਸੀਂ ਗੱਲ ਕੀਤੀ ਬੀਰ ਦਵਿੰਦਰ ਦੀ ਬੀਰ ਦਵਿੰਦਰ ਨੇ PTC ਦੇ ਉੱਤੇ ਇੱਕ ਘੰਟਾ ਇੰਟਰਵਿਊ ਦਿੱਤੀ ਤੁਸੀਂ ਟ੍ਰਿਬਿਊਨ 1 ਤਰੀਕ ਦਾ ਦੂਜੇ ਪੇਜ ਦੇ ਉੱਤੇ ਪੂਰੀ ਡਿਟੇਲ ਆਈ ਹੋਈ ਹੈ ਕਿ ਕਿਵੇਂ ਕੈਪਟਨ ਅਮਰਿੰਦਰ ਅਤੇ ਬਾਦਲ ਆਪਸ 'ਚ ਰਲ ਗਏ ਨੇ ਡੇਟ ਵਾਈਜ਼ ਤੁਸੀਂ ਉਹ ਪੜ੍ਹੀ ਹੋਣੀ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਫਸਟ ਤਰੀਕ ਦਾ ਸੈਕਿੰਡ ਪੇਜ ਦੇ ਉੱਤੇ ਬਿਲਕੁਲ ਬਿਲਕੁਲ ਨਹੀਂ ਭਾਅ ਜੀ ਟ੍ਰਿਬਿਊਨ 'ਚ HT ਦੇ ਵਿੱਚ ਬੀਰ ਦਵਿੰਦਰ ਦੀ ਸਟੇਟਮੈਂਟ ਹੈ ਜਿਹਦੀ ਇਹ ਗੱਲ ਕਰ ਰਹੇ ਰਾਈਟ ਲੇਕਿਨ ਟ੍ਰਿਬਿਊਨ ਦੇ ਵਿੱਚ 1 ਤਰੀਕ ਨੂੰ ਡੇਟ ਵਾਈਜ਼ ਦਿੱਤਾ ਹੋਇਆ ਕਿ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਜਿਹੜਾ ਕੇਸ ਲਿਆ ਫਿਰ ਇਹਨਾਂ ਨੇ ਅਪੀਲ ਕੀਤੀ ਔਰ ਜਿਹੜਾ ਇੱਥੋਂ ਪੰਜਾਬ ਦਾ ਐਡਵੋਕੇਟ ਜਨਰਲ ਉਹਨੇ ਕਿਹਾ ਕੇਸ 'ਚ ਕੁਛ ਨਹੀਂ ਹੁਣ ਇਹ ਬਾਦਲ ਅਤੇ ਕੈਪਟਨ ਅਮਰਿੰਦਰ ਦੀ ਡੇਟ ਵਾਈਜ਼ ਦੇ ਰਲ ਕੇ ਫਿਰ ਉੱਥੇ ਉਹਨੂੰ DIG ਰਜਿੰਦਰ ਨੂੰ ਇੰਚਾਰਜ ਬਣਾਇਆ ਹੁਣ ਉਹਨੂੰ ਹਟਾਇਆ ਕਿ ਬਈ ਉਸ ਕੇਸ ਦੇ ਵਿੱਚ ਜਿਹੜਾ ਅੰਮ੍ਰਿਤਸਰ ਵਾਲਾ ਕੇਸ ਹੈਗਾ ਜਿਹੜੀ 32 ਏਕੜ ਜ਼ਮੀਨ ਦਿੱਤੀ ਉਹਦੇ ਵਿੱਚ ਇਹ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਆਉਣ ਤੋਂ ਪਹਿਲਾਂ ਕੇਸ ਰਫਾ ਦਫਾ ਕਰ ਦੇਵੇ ਓਕੇ ਜੀ ਜੀ ਦੈਟ ਉਹ ਜਿਹੜੀ ਜੰਗ ਗੱਲ ਜ਼ਾਹਰ ਹੈ ਆਪਣੇ ਤੌਰ ਤੇ ਦਾਅਵਾ ਕਰ ਰਿਹਾ ਕਿ ਆਮ ਆਦਮੀ ਪਾਰਟੀ ਦੇ ਆਉਣ ਤੋਂ ਪਹਿਲਾਂ ਕੇਸ ਰਫਾ ਦਫਾ ਹੋ ਜਾਏ ਜਿਹਦੇ ਨਾਲ ਵੋਟਾਂ ਪੈਣੀਆਂ ਫੈਸਲਾ ਹੋਣਾ ਲੋਕਾਂ ਨੇ ਫੈਸਲਾ ਲੈਣੇ ਮੇਰੀ ਗੱਲ ਸੁਣੋ ਇਹਨਾਂ ਦੇ ਬੜੇ ਖਿਆਲੀ ਬਣਾ ਰਹੇ ਇੱਕ ਮਿੰਟ ਮੇਰੀ ਗੱਲ ਸੁਣੋ ਜਿਹੜਾ ਦੀਵਾਰ ਤੇ ਲਿਖਿਆ ਉਹ ਸਭ ਨੂੰ ਬਿਲਕੁਲ ਤੁਹਾਨੂੰ ਜਿਹੜੀ ਹੈਗੀ ਹੈ ਇਸੇ ਤਰੀਕੇ ਨਾਲ ਹੀ ਪੋਲੀਟੀਕਲ ਮੈਂ ਬਲੀ ਜੀ ਹੋਣਾ ਤੁਹਾਡੇ ਵੱਲ ਇੰਦਰਪ੍ਰੀਤ ਜੀ ਕਾਫੀ ਦੇਰ ਦੇ ਇੰਤਜ਼ਾਰ ਜੋ ਗੱਲ ਹੋ ਰਹੀ ਹੈ ਪਾਰਟੀ ਦੇ ਅੰਦਰ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਦੀ ਆਪਸ ਦੀ ਗੁੱਟਬੰਦੀ ਦੀ ਗੱਲ ਹੈ ਬੀਰ ਦਵਿੰਦਰ ਜਗਮੀਤ ਬਰਾਕ ਇਹਨਾਂ ਮੁੱਦਿਆਂ ਤੇ ਬਲੀ ਜੀ ਦਾ ਆਪਣਾ ਵਿਚਾਰ ਹੈਗਾ ਤੁਸੀਂ ਕੀ ਕਹੋਗੇ ਨਹੀਂ ਇਸ ਦੇਖੋ ਇਸ ਗੱਲ ਦਾ ਫਰਕ ਬਹੁਤ ਪੈਂਦਾ ਜੀ ਕਿ ਪਰ ਇਹ ਵੀ ਹੈ ਕਿ ਇਨਡਿਸਪਲਿਨ ਟੋਲਰੇਟ ਵੀ ਨਹੀਂ ਕੀਤਾ ਜਾ ਸਕਦਾ ਮੈਂ ਇਸ ਗੱਲ ਨਾਲ ਤਾਂ ਕੋਈ ਵੀ ਪਾਰਟੀ ਹੋਏ ਕਿਸੇ ਵੀ ਪਾਰਟੀ 'ਚ ਮਤਲਬ ਕੱਲ੍ਹ ਨੂੰ ਚਲੋ ਇਹ ਗੱਲ ਆਮ ਆਦਮੀ ਪਾਰਟੀ 'ਚ ਵੀ ਹੋ ਸਕਦੀ ਹੈ ਹੋਈ ਵੀ ਹੈ ਬੀਰ ਦਵਿੰਦਰ ਵਾਪਸ ਆ ਰਿਹਾ ਪ੍ਰਸ਼ਾਦ ਕਿਸ਼ੋਰ ਜਿਹੜਾ ਹੈ ਉਹ ਉਹਨੂੰ ਵਾਪਸ ਲਿਆ ਰਿਹਾ ਇਹ ਵੀ ਤੁਸੀਂ ਮੈਂ ਸਾਰੇ ਅਨੁਸ਼ਾਸਨਹੀਣਤਾ ਅਮਰਿੰਦਰ ਵਾਸਤੇ ਕਿਉਂ ਨਹੀਂ ਇਹ ਸਵਾਲ ਪੁੱਛਦਾ ਦੇਖੋ ਇੱਕ ਚੀਜ਼ ਸਾਨੂੰ ਸਮਝਣੀ ਪਏਗੀ ਕਿ ਪਾਰਟੀਆਂ ਦੇ ਵਿੱਚ ਨਾ ਇਨਰ ਡੈਮੋਕ੍ਰੇਸੀ ਜਿਹੜੀ ਹੈਗੀ ਸਿੱਧੂ ਸਾਹਿਬ ਉਹ ਖਤਮ ਹੁੰਦੀ ਜਾ ਰਹੀ ਹੈ ਹੌਲੀ ਹੌਲੀ ਹੁਣ ਕਿਸੇ ਵੀ ਬੰਦੇ ਨੂੰ ਕੋਈ ਰਾਏ ਮਤਲਬ ਤੁਸੀਂ ਦੇਖੋ ਇਹ ਹੱਕ ਹੀ ਨਹੀਂ ਹੈ ਜਦ ਦਾ ਐਂਟੀ ਡਿਫੈਕਸ਼ਨ ਲਾਅ ਆਇਆ ਉਹਨੇ ਪਾਰਟੀ ਪ੍ਰਧਾਨਾਂ ਨੂੰ ਇੰਨਾ ਕੁ ਮਜ਼ਬੂਤ ਕਰਤਾ ਹੈ ਕਿ ਉਹਨਾਂ ਦੇ ਕੋਈ ਖਿਲਾਫ਼ ਉਹਨਾਂ ਦੇ ਬੋਲੇਗਾ ਔਰ ਉਹ ਬਾਹਰ ਹੀ ਹੋਏਗਾ ਜਦਕਿ ਪਹਿਲਾਂ ਇਹ ਨਹੀਂ ਸੀ ਚੀਜ਼ਾਂ
ਲੋਕ ਪਾਰਟੀ ਦੇ ਅੰਦਰ ਜੋ ਕੋਰ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਸੀ ਉਸ 'ਚ ਆਪਣੀ ਗੱਲ ਰੱਖ ਸਕਦੇ ਸੀ, ਗਾਲਾਂ ਕੱਢ ਦਿੰਦੇ ਸੀ ਪ੍ਰਧਾਨ ਤੱਕ ਨੂੰ, ਲੇਕਿਨ ਇਹ ਨਹੀਂ ਸੀ ਕਿ ਪਾਰਟੀ ਦੇ ਉੱਥੇ ਬਾਹਰ ਜਾ ਕੇ ਕਰਦੇ, ਅੰਦਰ ਕਰਦੇ। ਹੁਣ ਉਹ ਸਿਸਟਮ ਖਤਮ ਹੁੰਦਾ ਜਾ ਰਿਹਾ। ਤੁਸੀਂ ਦੱਸੋ ਮੈਨੂੰ, ਸਾਰੀਆਂ ਪਾਰਟੀਆਂ ਨੇ, ਆਪ ਹੈ, ਕਾਂਗਰਸ ਹੈ, ਬੀਜੇਪੀ ਹੈ, ਅਕਾਲੀ ਦਲ ਹੈ, ਤੁਸੀਂ ਮੈਨੂੰ ਦੱਸੋ ਕਿ ਇਹਨਾਂ ਦੀ ਕਦੋਂ, ਨਹੀਂ ਨਹੀਂ ਇਹਨਾਂ ਦੀ ਕਦੋਂ ਮੀਟਿੰਗ ਹੋਈ ਹੈ, ਕੋਈ ਜਨਰਲ ਬੋਡੀ ਦੀ ਮੀਟਿੰਗ ਹੋਈ ਹੈ ਕੋਈ? ਕਦੇ ਵੀ ਨਹੀਂ ਹੋਈ। ਕੀ ਇਸ਼ੂ ਆਏ ਨੇ? ਕਦੇ ਵੀ ਨਹੀਂ ਹੋਇਆ। ਸੋ ਹੁਣ ਕੱਲ੍ਹ ਬੀਜੇਪੀ ਦੀ 2 ਜਾਂ 3 ਦਿਨ ਪਹਿਲਾਂ ਕਾਰਿਆਕਾਰਨੀ ਦੀ ਮੀਟਿੰਗ ਹੈ, 3 ਸਾਲ ਬਾਅਦ, ਉਹ ਵੀ ਉਹਨਾਂ ਨੇ ਹਾਈ ਕਮਾਂਡ ਨੇ ਉਹਨਾਂ ਨੇ ਕਿਹਾ ਕਿ ਪੂਰੀ ਸਟੇਟਾਂ ਦੇ ਵਿੱਚ ਕਿਸੇ ਵੀ ਸਟੇਟ 'ਚ ਤੁਸੀਂ ਮੀਟਿੰਗਾਂ ਕਿਉਂ ਨਹੀਂ ਕਰ ਰਹੇ? ਲੋਕਾਂ ਨੇ ਕਿਹਾ ਵੀ ਅਸੀਂ ਕਾਹਦੇ, ਮਤਲਬ ਵਾਈਸ ਪ੍ਰੈਜੀਡੈਂਟ ਹਾਂ, ਕਿਸ ਚੀਜ਼ ਦੇ ਅਸੀਂ ਮੈਂਬਰ ਹਾਂ, ਕੋਈ ਸੁਣਵਾਈ ਨਹੀਂ ਹੈ। ਬਿਲਕੁਲ, ਮੈਨੂੰ ਇਹ ਲੱਗ ਰਿਹਾ ਕਿ ਜਦੋਂ ਇਹ ਚੀਜ਼ਾਂ ਬਾਹਰ ਆਉਂਦੀਆਂ, ਮੇਰੇ ਮੰਨ ਲਓ ਮੈਂ ਹੀ ਹਾਂ, ਮੇਰੇ ਅੰਦਰ ਜਦੋਂ ਇਹ ਭਰ ਜਾਏਗੀ ਤਾਂ ਮੈਂ ਕੋਈ ਆਰਟੀਕਲ ਲਿਖ ਦੂੰਗਾ ਜਾਂ ਮੈਂ ਕੋਈ ਸਟੇਟਮੈਂਟ ਦੇ ਦੂੰਗਾ। ਇਹ ਜਿਹਾ ਜਦੋਂ ਮੈਨੂੰ ਇੱਕ ਮੀਡੀਆ 'ਚ ਥਾਂ ਮਿਲ ਜਾਂਦੀ ਹੈ ਤਾਂ ਮੈਂ ਆਪਣਾ ਗੁਬਾਰ ਕੱਢ ਦੇਣਾ। ਸੋ ਚਲੋ ਤੁਸੀਂ ਉੱਥੇ ਕਾਰਵਾਈ ਕਰਦੇ ਹੋ ਤਾਂ ਫਿਰ ਇਸ ਤਰ੍ਹਾਂ ਦੇ। ਓਕੇ, ਬ੍ਰੇਕ ਤੋਂ ਪਹਿਲਾਂ ਬਿਲਕੁਲ ਸੰਖੇਪ ਦੇ ਵਿੱਚ ਸਵਾਲ ਪੁੱਛਿਆ ਹੈਗਾ ਕਿ ਬਈ ਆਮ ਆਦਮੀ ਪਾਰਟੀ, ਸਾਡੀਆਂ ਤਾਂ ਮੀਟਿੰਗਾਂ ਰੋਜ਼ ਚੱਲਦੀਆਂ ਨੇ ਡੇਲੀ, ਪਰ ਅਸੀਂ ਪੂਰੀ ਡੈਮੋਕ੍ਰੇਸੀ ਖਤਮ ਕੀਤੀ ਹੈ? ਨੋ ਨੋ, ਬਿਲਕੁਲ ਗਲਤ ਹੈ। ਆਮ ਆਦਮੀ ਪਾਰਟੀ ਜੋ ਵੀ ਬਿਲਕੁਲ, ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਸਰ, ਜਿਹੜਾ ਜੁਗਿੰਦਰ ਯਾਦਵ ਵਾਲਾ ਐਪੀਸੋਡ ਸੀ ਉਹ ਇਨਰ ਡੈਮੋਕ੍ਰੇਸੀ ਖਤਮ ਹੋਣ ਦਾ ਹੀ ਕਾਰਨ ਸੀ। ਅਦਰਵਾਈਜ਼ ਉਹਨਾਂ ਨੇ ਕੋਈ ਇਹੋ ਜੀ ਗੱਲ ਨਹੀਂ ਸੀ, ਵਿਰੋਧੀ ਪਾਰਟੀਆਂ ਦੇ ਤੌਰ ਤੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਤੁਸੀਂ ਨੋ ਨੋ ਸੌਰੀ, ਜੇ ਜੁਗਿੰਦਰ ਯਾਦਵ ਜਾਂ ਪ੍ਰਸ਼ਾਂਤ ਕਿਸ਼ੋਰ, ਪ੍ਰਸ਼ਾਂਤ ਕਿਸ਼ੋਰ ਦੇ ਫਾਦਰ ਪ੍ਰਸ਼ਾਂਤ ਭੂਸ਼ਣ ਸਰ, ਨਹੀਂ ਪ੍ਰਸ਼ਾਂਤ ਕਿਸ਼ੋਰ ਦੀ ਕੀ ਉਹਨਾਂ ਦਾ ਨਾਮ, ਪ੍ਰਸ਼ਾਂਤ ਭੂਸ਼ਣ, ਪ੍ਰਸ਼ਾਂਤ ਭੂਸ਼ਣ, ਉਹਨਾਂ ਦੇ ਫਾਦਰ, ਉਹਨਾਂ ਨੇ ਦਿੱਲੀ ਦੀ ਇਲੈਕਸ਼ਨ ਦੇ ਵੇਲੇ ਇਹੋ ਜਿਹਾ ਇਨਡਿਸਿਪਲਿਨ ਕੀਤਾ ਕਿ ਉਹਨਾਂ ਨੇ ਕਿਹਾ ਜਿਹੜੀ ਉਹ ਬੇਦੀ ਹੈਗੀ ਹੈ, ਸ਼ੀ ਇਜ਼ ਬੈਟਰ ਦੈਨ ਕੇਜਰੀਵਾਲ ਐਜ਼ ਅ ਚੀਫ ਮਿਨਿਸਟਰ। ਤੁਸੀਂ ਦੱਸੋ ਉਹਨਾਂ ਨੂੰ ਪਾਰਟੀ 'ਚ ਕਿੱਦਾਂ ਰੱਖਿਆ ਜਾ ਸਕਦਾ? ਮੇਰਾ ਸਵਾਲ ਇਹ ਨਹੀਂ ਸਰ, ਔਰ ਉਹ ਜਿਹੜਾ ਹੈ ਜੇ ਉਹ ਜਦੋਂ ਆਪਣੀ ਗੱਲ ਹੁੰਦੀ ਹੈ ਤਾਂ ਉਦੋਂ ਡਿਸਿਪਲਿਨ ਦੀ ਗੱਲ ਹੈ। ਕਾਂਗਰਸ ਵਾਲੇ ਕਹਿੰਦੇ ਕਿ ਮੈਂ ਕਹਿੰਦਾ ਡਿਸਿਪਲਿਨ ਹੋਣਾ ਚਾਹੀਦਾ ਹੈ, ਓਕੇ, ਮੈਂ ਫੌਜੀ ਹਾਂ, ਮੈਂ ਕਹਿੰਦਾ ਜੇ ਉਹ ਪਾਰਟੀ ਦੇ ਨਾਲ ਨਹੀਂ ਚੱਲ ਸਕਦੇ ਪਾਸੇ ਹੋ ਜਾ। ਓਕੇ, ਥੈਂਕ ਯੂ ਵੈਰੀ ਮੱਚ। ਮੈਂ ਸਿਰਫ ਇੱਕੋ ਸਵਾਲ ਪੁੱਛ ਰਿਹਾ ਕਿ ਕੈਪਟਨ ਅਮਰਿੰਦਰ ਵਾਸਤੇ ਡਿਸਿਪਲਿਨ ਅਲੱਗ ਕਿਉਂ ਹੈ ਤੇ ਬੀਰ ਦਵਿੰਦਰ ਲਈ ਡਿਸਿਪਲਿਨ ਅਲੱਗ ਕਿਉਂ ਹੈ? ਸਵਾਲ ਮੈਂ ਕਰ ਰਿਹਾ ਸੀ ਕਿ ਮੁਝੇ, ਮੈਂ ਉਹਨਾਂ ਇਸ ਮੁੱਦੇ ਤੇ ਹੁਣ ਵਕਤ ਹੈ ਕਿ ਛੋਟੀ ਜੀ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਇਸ ਮੁੱਦੇ ਤੇ ਆਪਾਂ ਵਾਪਸ ਆਉਂਦੇ ਹਾਂ। ਗਲੋਬਲ ਪੰਜਾਬ ਟੀਵੀ ਦੇ ਦਰਸ਼ਕਾਂ ਦਾ ਮੁੜ ਇੱਕ ਵਾਰ ਸਵਾਗਤ ਹੈ। ਬਲੀ ਜੀ, ਬ੍ਰੇਕ ਤੋਂ ਪਹਿਲਾਂ ਆਪਾਂ ਜਿਸ ਤਰ੍ਹਾਂ ਮੁੱਦਿਆਂ 'ਤੇ ਵੀ ਚਰਚਾ ਕਰ ਰਹੇ ਸੀ, ਖਾਸ ਤੌਰ 'ਤੇ ਜਿਹੜੀ ਹਾਕਮ ਧਿਰ ਉਹ ਕਹਿ ਰਹੀ ਕਿ ਪੰਜਾਬ ਦੇ ਵਿੱਚ ਜਿਹੜਾ ਜਲ ਸੰਕਟ ਹੈ, ਜਿਹੜਾ ਪਾਣੀਆਂ ਦਾ ਵਿਵਾਦ ਹੈ, ਉਹਦੀ ਜੜੀ ਕਾਂਗਰਸ ਪਾਰਟੀ ਆ। ਆਪਾਂ ਕਹਿ ਰਹੇ ਹਾਂ ਕਿ ਅਸੀਂ ਪੰਜਾਬ ਦੇ ਹਿੱਤਾਂ ਲਈ ਲੜ ਰਹੇ ਹਾਂ। ਕਿਆ ਬਾਤ ਹੈ, ਕਿਆ ਬਾਤ ਹੈ। ਅਗਰ ਉਹ ਪਾਰਟੀ ਇਹੋ ਜਿਹੀ ਗੱਲ ਕਵੇ, ਜੱਗ ਜ਼ਾਹਿਰ ਹੈ ਕਿ ਅਮਰਿੰਦਰ ਸਿੰਘ ਨੇ 2004 'ਚ 2005 'ਚ ਮੁੱਦੇ ਹੀ ਰੱਦ ਕਰਤੇ ਸੀ ਸਰ। ਗੱਲਬਾਤ ਹੀ ਸਾਰੀ, ਐਡਾ ਵੱਡਾ ਸਟੈਂਡ ਉਹਨਾਂ ਨੇ ਲਿਆ ਸੀ ਕਿ ਮਤਲਬ ਕਹਿੰਦਾ ਕਿ ਕੋਈ ਹੋਰ ਚੀਫ ਮਿਨਿਸਟਰ ਹੁੰਦਾ ਕਾਂਗਰਸ ਦਾ, ਜਾਂ ਅੱਜ ਦਾ ਚੀਫ ਮਿਨਿਸਟਰ ਤੁਸੀਂ ਵੇਖ ਲਓ ਵੀ ਕੀ ਸੁਪਰੀਮ ਕੋਰਟ 'ਚ ਦੁਬਾਰਾ ਉਹ ਦਾਖਲ ਹੋ ਗਈ ਹੈ, ਜਿਹੜੀ ਹੈ ਇਹਨਾਂ ਦਾ ਕੇਸ ਜਿਹੜਾ ਉੱਥੇ ਦੁਬਾਰਾ ਉਸ ਚੀਜ਼ ਦੇ ਉੱਤੇ ਇਹ ਗੱਲ ਹੋ ਰਹੀ ਹੈ। ਅਮਰਿੰਦਰ ਸਿੰਘ ਜੀ ਨੇ ਤਾਂ ਸਿਆਪਾ ਹੀ ਮੁਕਾ ਦਿੱਤਾ ਸੀ ਇਸ ਗੱਲ ਦਾ, ਉਹ ਕਿਸਾਨਾਂ ਦੇ ਹੱਕ 'ਚ ਸਾਰਾ ਕੰਮ ਕੀਤਾ ਸੀ। ਬਲੀ ਜੀ, ਬਿਲਕੁਲ ਸਾਡਾ ਮੇਨ ਮੁੱਦਾ ਨਹੀਂ, ਪਰ ਇਹਦੇ ਮੁੱਦੇ ਨਾਲ ਜੁੜੀ ਵੀ ਗੱਲ ਹੈ ਕਿ ਉਹਨਾਂ ਦਾ ਕਹਿਣਾ ਕਿ ਰਾਸ਼ਟਰਪਤੀ ਨੂੰ ਜਿਹੜਾ ਰੈਫਰੈਂਸ ਦਿੱਤਾ ਗਿਆ ਅੱਗੇ ਸੁਪਰੀਮ ਕੋਰਟ ਦੇ ਵਿੱਚ ਗਿਆ, ਉਹ ਸਾਰਾ ਜਿਹੜਾ ਚੱਕਰ ਵੀ ਹੋਇਆ ਉਹ ਕਾਂਗਰਸ ਦੇ ਰਾਹੀਂ ਗਿਆ। ਨਹੀਂ ਨਹੀਂ, ਇਹ ਨਹੀਂ ਕੋਈ ਗੱਲ ਹੈਗੀ ਕਾਂਗਰਸ ਦੇ ਰਾਹੀਂ, ਕਾਂਗਰਸ ਤਾਂ ਹੁਣ ਤੁਹਾਡੇ ਸਾਹਮਣੇ 2 ਸਾਲ 'ਚ ਇਹ ਹੈ ਨਹੀਂ, ਉਸ ਤੋਂ ਬਾਅਦ ਇਹ ਅਕਾਲੀ ਦਲ ਹੈਗਾ ਵੀ ਤੁਹਾਡੇ ਸਾਹਮਣੇ 9 ਸਾਲ ਤੋਂ 9.5 ਸਾਲ ਤੋਂ ਇਹ ਹੈਗਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਕਾਂਗਰਸ 'ਚ ਅਮਰਿੰਦਰ ਸਿੰਘ ਜੀ ਨੇ ਕੀ ਕਰਤਾ ਸੀ ਤੁਹਾਡੇ ਸਾਹਮਣੇ, ਤੁਸੀਂ ਜ਼ਿਆਦਾ ਜਾਣਦੇ ਹੋ ਇਸ ਚੀਜ਼ ਜੀ ਜੀ ਵੀ ਬਣਦੇ, ਉਹਨਾਂ ਨੇ ਕਿੰਨਾ ਵੱਡਾ ਸਟੈਂਡ ਲਿਆ ਸੀ ਉਸ ਵੇਲੇ ਪਾਰਟੀ ਦਾ ਕਿ ਇੱਕ ਤਰਫਾ ਹੀ ਕਰਤਾ ਸੀ ਸਾਰਾ ਕੁਝ। ਮਤਲਬ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਸੀ ਕਿਸਾਨਾਂ ਵਾਸਤੇ ਕਿ ਅੱਜ ਤੱਕ ਕੋਈ ਚੀਫ ਮਿਨਿਸਟਰ ਵੀ ਦਾ ਕੰਮ ਕਰ ਸਕੇ ਜੋ ਅਮਰਿੰਦਰ ਸਿੰਘ ਜੀ ਨੇ ਕਰ। ਹੁਣ ਵੀ ਐਸੀ ਉਹ ਕਿਸਾਨਾਂ ਦੇ ਨੇ, ਤੁਸੀਂ ਦੇਖੋ ਉਹਨਾਂ ਦੇ ਟਾਈਮ ਦੇ ਉੱਤੇ ਪੰਜਾਬ ਦੇ ਅੰਦਰ ਜ਼ਮੀਨਾਂ ਦੇ ਕੀ ਰੇਟ ਹੋਏ ਔਰ ਜ਼ਮੀਨਾਂ 'ਚ ਜੱਟ ਕਿੱਥੇ ਚਲੇ ਗਏ, ਕਿਸਾਨ ਕਿੱਥੇ ਚਲੇ ਗਏ, ਅੱਜ ਕਿੰਨੇ ਖੁਸ਼ਹਾਲ ਨੇ ਕਿਸਾਨ। ਉਹਨਾਂ ਦੇ ਟਾਈਮ ਦੇ ਉੱਤੇ ਕਿੰਨੀਆਂ ਕੁ ਹੱਤਿਆ ਹੁੰਦੀਆਂ ਸੀ,
ਸ਼ਾਂਤੀ ਬੜੀ ਵੱਡੀ ਚੀਜ਼ ਸੀ, ਕੋਈ ਇਹੋ ਜਿਹੀ ਨਿਊਸੈਂਸ ਕ੍ਰੀਏਟ ਹੋਈ ਸੀ? ਬਿਲਕੁਲ ਵੀ ਨਹੀਂ ਸੀ ਹੋਈ। ਸਿਟੀ ਕੰਬੋਜ ਜਿਸ ਮੁੱਦੇ ਤੇ ਬਾਲੀ ਜੀ ਦਾ ਕਹਿਣਾ ਕਿ ਕਾਂਗਰਸ ਨੇ ਬੜਾ ਕੁਝ ਕੀਤਾ, ਖਾਸ ਤੌਰ ਐਸ ਵਾਈ ਐਲ ਦੇ ਮੁੱਦੇ ਦੀ ਗੱਲ ਕਰਦੇ ਆ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ, ਤੁਸੀਂ ਕੀ ਕਹਿਣਾ ਚਾਹੋਗੇ? ਸਿੱਧੂ ਸਾਹਿਬ, ਬਾਲੀ ਸਾਹਿਬ ਨੂੰ ਇਹ ਪੁੱਛੋ ਕਿ 1955 'ਚ ਕੀ ਹੋਇਆ ਸੀ, 1976 'ਚ ਕੀ ਹੋਇਆ ਸੀ, 1982 'ਚ ਕੀ ਹੋਇਆ ਸੀ, ਰਾਈਟ? ਜਦੋਂ ਚਲੋ ਉਹਨਾਂ ਨੂੰ ਛੱਡ ਦਿਓ, ਉਹਦੇ ਵਿੱਚ ਜੋ ਕਾਂਗਰਸ ਨੇ ਕੀਤਾ, ਜਿਵੇਂ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਦੇ ਗਲ ਵਿੱਚ ਗੁੱਠਾ ਦੇ ਕੇ ਕੇਸ ਸੁਪਰੀਮ ਕੋਰਟ ਤੋਂ ਵਾਪਸ ਲਿਆ, ਉਹ ਸਾਰਿਆਂ ਨੂੰ ਪਤਾ ਹੈ। ਰਾਜੀਵ ਲੌਂਗੋਵਾਲ ਦੇ ਸਮਝੌਤੇ ਦੇ ਵਿੱਚ ਕਾਂਗਰਸ ਅਤੇ ਅਕਾਲੀ ਦੋਨੋਂ ਬਰਾਬਰ ਦੇ ਜ਼ਿੰਮੇਵਾਰ ਨੇ, ਉਦੋਂ ਪਾਣੀਆਂ ਦੇ ਹਿੱਤ ਦੋਨਾਂ ਦੇ ਵੱਲੋਂ, ਰਾਈਟ ਜੀ? ਲੇਕਿਨ ਚਲੋ ਛੱਡ ਦਿਓ, ਉਹਦੇ 'ਚ ਤੁਸੀਂ ਕਾਂਗਰਸ ਆਪਣੇ ਆਪ ਨੂੰ ਕਿਸੇ ਤਰ੍ਹਾਂ ਜਸਟੀਫਾਈ ਨਹੀਂ ਕਰ ਸਕਦੀ, ਔਰ ਨਾ ਬਰਨਾਲਾ ਸਰਕਾਰ ਹੀ ਕਰ ਸਕਦੀ ਜਿਹਨਾਂ ਨੇ 85% ਉਸ ਵੇਲੇ ਨਹਿਰ ਖੋਦੀ ਬਰਨਾਲਾ ਸਾਹਿਬ ਦੇ ਵੇਲੇ ਹੋਇਆ। 2 ਕਰੋੜ ਜਿਹੜਾ ਹਰਿਆਣਾ ਤੋਂ ਲਿਆ, 1 ਕਰੋੜ ਕਾਂਗਰਸ ਦੇ ਵੇਲੇ ਆਇਆ, 1 ਕਰੋੜ ਛੱਡ ਦਿੱਤਾ। ਆਪਾਂ 19 ਇਹਨਾਂ ਦੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਦੀ। ਕੈਪਟਨ ਅਮਰਿੰਦਰ ਨੇ ਕੀ ਕੀਤਾ ਕਿ ਐਸ ਵਾਈ ਐਲ ਜਿਹੜਾ ਹੈ ਪਾਣੀ ਨਹੀਂ ਜਾਣ ਦੇਣਾ, ਰਾਈਟ? ਲੇਕਿਨ ਜਿਹੜਾ ਹਰਿਆਣੇ ਨੂੰ ਪਾਣੀ ਜਾ ਰਿਹਾ ਹੈ, ਉਹ ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ ਹੈ, ਉਹਦਾ ਤਾਂ ਤੁਸੀਂ ਰਿਪੇਰੀਅਨ ਲਾ ਦੇ ਉੱਤੇ ਜਿਹੜਾ ਤੁਹਾਡੇ 'ਤੇ ਲੜਾਈ ਕਰਨਾ ਸੀ, ਉਹਦੇ ਤੁਸੀਂ ਹੱਕ ਹੀ ਮਰਵਾ ਲਏ। ਜੀ ਜੀ, ਉਹਦੀ ਰਾਖੀ ਨਹੀਂ ਕਰ ਸਕਦੇ, ਉਹਦੇ ਤੁਸੀਂ ਹੱਕ ਮਰਵਾ ਲਏ ਇਹ ਕਹਿ ਕੇ। ਤੁਸੀਂ ਇਸ਼ੂ ਕੀ ਹੋਣਾ ਚਾਹੀਦਾ ਸੀ? ਇਸ਼ੂ ਇਹ ਸੀ ਕਿ ਰਿਪੇਰੀਅਨ ਲਾ ਦੇ ਮੁਤਾਬਕ ਪਾਣੀ ਵੰਡਿਆ ਜਾਵੇ ਜਾਂ ਬੇਸਿਨ ਪ੍ਰਿੰਸੀਪਲ ਦੇ ਉੱਤੇ ਪਾਣੀ ਵੰਡਿਆ ਜਾਵੇ। ਜਦੋਂ ਤੁਸੀਂ ਇਹ ਕਹਿਤਾ ਕਿ ਇੰਨਾ ਪਾਣੀ ਅਸੀਂ ਤੁਹਾਨੂੰ ਦੇਵਾਂਗੇ ਹੀ ਦੇਵਾਂਗੇ, ਤਾਂ ਤੁਸੀਂ ਉਹ ਰਿਪੇਰੀਅਨ ਲਾ ਦੇ ਉੱਤੇ ਜਿਹੜੇ ਕੇਸ ਲੜਨਾ ਸੀ ਉਹ ਤਾਂ ਖਤਮ ਹੋ ਗਈ। ਰਿਪੇਰੀਅਨ ਲਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਗੱਲ ਆ ਗਈ ਇੰਦਰਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਉਸ ਤੋਂ ਬਾਅਦ ਬਾਲੀ ਜੀ ਤੁਹਾਡੇ ਕੋਲ ਆਉਣਾ ਜੀ। ਮੈਂ ਉਹ ਤਾਂ ਕੰਬੋ ਸਾਹਿਬ ਨੇ ਵੈਸੇ ਕਲੀਅਰ ਹੀ ਕਰਤਾ ਕਿ ਦੇਖੋ ਦੋਨੋਂ ਪਾਰਟੀਆਂ ਬਰਾਬਰ ਬਰਾਬਰ ਦੀਆਂ ਹੀ ਜ਼ਿੰਮੇਵਾਰ ਨੇ ਇਹਦੇ ਲਈ। ਕਿਸੇ ਨੂੰ ਇੱਕ ਨੂੰ ਤੁਸੀਂ ਜਿਹੜਾ ਅਕਾਲੀ ਦਲ ਦਾ ਐਲੀਗੇਸ਼ਨ ਆ, ਉਹ ਵੀ ਕੋਈ ਬਹੁਤਾ ਵੱਡਾ ਨਹੀਂ ਤੁਹਾਨੂੰ ਲੱਗਦਾ? ਉਹ ਨਹੀਂ ਹੈ, ਪਰ ਉਹਨਾਂ ਨੇ ਕੀਤਾ ਵੀ ਕੁਛ ਨਹੀਂ ਨਾ ਜੀ। ਚਾਹੇ ਤੁਸੀਂ ਕਹੀ ਜਾਓ ਕਿ ਅਸੀਂ ਉਹਨਾਂ ਨੇ, ਦੇਖੋ ਜਦੋਂ ਇਹ ਐਕਟ ਪਾਸ ਹੋਇਆ ਸੀਗਾ, ਮੈਨੂੰ ਯਾਦ ਆ ਮੈਂ ਉਹ ਕਵਰ ਵੀ ਕੀਤਾ ਸੀ, ਤੁਸੀਂ ਉਹਦੇ ਨਾਲ ਹੀ ਸੀਗੇ ਜੀ ਜੀ। ਟਰਮੀਨੇਸ਼ਨ ਐਕਟ ਦੇ ਵਿੱਚ ਤੋਤਾ ਸਿੰਘ ਨੇ ਉੱਠ ਕੇ ਕਿਹਾ ਸੀ ਕਿ 5 ਤੁਸੀਂ ਕਾਹਦੇ ਲਈ ਲਗਾਈ ਹੈ, 5 ਨੂੰ ਹਟਾਓ। ਅਤੇ ਬਾਅਦ 'ਚ ਜਦੋਂ ਪਾਸ ਹੋ ਗਿਆ ਤਾਂ ਬਾਹਰ ਆ ਕੇ ਬਾਦਲ ਸਾਹਿਬ ਨੇ ਜਿਹੜੀ ਛੋਟੀ ਜਿਹੀ ਪ੍ਰੈਸ ਕਾਨਫਰੰਸ ਕੀਤੀ, ਉਹ 'ਚ ਕਿਹਾ ਕਿ ਅਸੀਂ ਜਦੋਂ ਆਵਾਂਗੇ 5 ਹਟਾਈ ਜਾਏਗੀ। ਹੁਣ ਤਾਂ 9 ਸਾਲ ਹੋ ਗਏ ਅਤੇ ਹਜੇ ਤੱਕ ਤਾਂ 5 ਹਟਾਈ ਨਹੀਂ। ਸੋ ਇਹ ਤਾਂ ਬਲੇਮ ਗੇਮ ਹੈ, ਮਤਲਬ ਮੈਂ ਕੀਤਾ ਤੁਸੀਂ ਨਹੀਂ ਕੀਤਾ, ਇਹਨੇ ਕੀਤਾ ਉਹਨੇ ਕੀਤਾ, ਇਸ ਤਰ੍ਹਾਂ ਦੀ ਬਲੇਮ ਗੇਮ ਹੈ। ਵੋਟਾਂ ਦੀ ਰਾਜਨੀਤੀ ਹੈ, ਬਿਲਕੁਲ ਵੋਟਾਂ ਦੀ ਰਾਜਨੀਤੀ ਹੈ ਅਸਲ ਦੇ ਵਿੱਚ ਪਾਣੀ ਨੂੰ ਬਚਾਉਣ ਲਈ। ਦੇਖੋ ਮੈਂ ਇੱਕ ਗੱਲ ਹੋਰ ਕਰਦਾ ਕਿ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਵੀ ਸਾਡੇ ਕੋਲ ਇੱਕ ਬੂੰਦ ਵੀ ਪਾਣੀ ਨਹੀਂ ਹੈ ਦੇਣ ਵਾਸਤੇ, ਦੂਜੇ ਪਾਸੇ ਅਸੀਂ ਚਾਵਲ ਖਾਂਦੇ ਨਹੀਂ। 28 ਲੱਖ ਹੈਕਟੇਅਰ ਦੇ ਵਿੱਚ ਪੈਡੀ ਅਸੀਂ ਉਗਾਉਂਦੇ ਹਾਂ, 1 ਕਿਲੋ ਚਾਵਲ ਨੂੰ 250 ਕਿਲੋ ਪਾਣੀ ਜੀ ਜੀ ਬਿਲਕੁਲ ਅਸੀਂ ਪੈਕ ਕਰਕੇ ਦੂਜੀਆਂ ਸਟੇਟਾਂ ਨੂੰ ਭੇਜ ਰਹੇ ਹਾਂ, ਇਹ ਪਾਣੀ ਬਾਹਰ ਨਹੀਂ ਜਾ ਰਿਹਾ। ਓਕੇ ਇੰਦਰਵੀਰ, ਬਿਲਕੁਲ ਠੀਕ ਹੈ। ਜਦੋਂ ਇੱਕ ਗੱਲ ਦੱਸੋ ਕਿ ਇਹ ਕਹਿੰਦੇ ਇੱਕ ਬੂੰਦ ਪਾਣੀ ਨਹੀਂ ਹੈ, ਤਾਂ ਫਿਰ ਰਾਜਸਥਾਨ ਨੂੰ ਜਿਹੜਾ ਪਾਣੀ ਜਾ ਰਿਹਾ ਉਹ ਕਿਉਂ ਜਾ ਰਿਹਾ? ਹਰਿਆਣੇ ਨੂੰ ਪਾਣੀ ਜਾ ਰਿਹਾ, ਤੁਹਾਡਾ ਵਿਊ ਤੁਸੀਂ ਇਹ ਕਹੋ। ਇਹ ਮੈਨੂੰ ਸਮਝ ਆਉਂਦੀ ਗੱਲ, ਜੇ ਤੁਸੀਂ ਕਹੋ ਜੀ ਐਸ ਵਾਈ ਐਲ 'ਚ ਪਾਣੀ ਨਹੀਂ ਜਾਣ ਦਿੱਤਾ, ਜੀ ਜੀ ਜੀ, ਪਰ ਤੁਸੀਂ ਕਹਿੰਦੇ ਇੱਕ ਬੂੰਦ ਪਾਣੀ ਨਹੀਂ ਜਾਣ ਦਿੱਤਾ, ਪਾਣੀ ਤਾਂ ਜਿਹੜਾ ਮਣਾ ਮੂੰਹ ਤੁਰਿਆ ਜਾ ਰਿਹਾ, ਹੁਣ ਤਾਂ ਕੋਈ ਰੋਕ ਹੀ ਨਹੀਂ ਰਿਹਾ, ਉਹਦੀ ਕੋਈ ਗੱਲ ਕਰ ਰਿਹਾ। ਬਿਲਕੁਲ, ਤੁਹਾਡਾ ਵਿਊ ਪੁਆਇੰਟ ਆ ਗਿਆ। ਬਾਲੀ ਜੀ, ਇਸ ਮੁੱਦੇ 'ਤੇ ਬਰੀਫ ਦੇ ਵਿੱਚ ਮੈਂ ਤੁਹਾਡੇ ਕਮੈਂਟ ਲੈਣਾ ਚਾਹਾਂਗਾ, ਪਾਣੀਆਂ ਦੇ ਮੁੱਦੇ 'ਤੇ
ਦੋ ਲਾਈਨਾਂ ਦੇ ਵਿੱਚ ਸਿਰਫ ਮੈਂ ਤੁਹਾਨੂੰ ਪਹਿਲੇ ਵੀ ਇਹ ਗੱਲ ਦੱਸਤੀ, ਇਹ ਹੁਣ ਕੁਛ ਵੀ ਕਹੀ ਜਾਣ, ਆਪ ਪਾਰਟੀ ਵਾਲੇ ਕਹੀ ਜਾਣ ਅਤੇ ਮੰਨੀਏ ਪ੍ਰੈਸ ਵਾਲੇ ਜਾਂ ਇੰਦਰਪ੍ਰੀਤ ਜੀ ਜੋ ਮਰਜ਼ੀ ਕਹਿਣ ਨੂੰ ਠੀਕ ਕਹਿ ਸਕਦੇ ਨੇ, ਮਗਰ ਮੈਂ ਆਪ ਪਾਰਟੀ ਦੀ ਗੱਲ ਕਰਦਾ ਵੀ ਇਹ ਕੀ ਕਰਨਗੇ ਆ ਕੇ ਪੰਜਾਬ 'ਚ, ਕੀ ਇਹਨਾਂ ਦਾ ਸਿਸਟਮ ਹੈ ਪੰਜਾਬ ਦਾ, ਸਾਡੀ ਤਾਂ ਸਮਝ ਤੋਂ ਹੀ ਬਾਹਰ ਹੈਗਾ ਵੇ, ਕੀ ਇਹ ਚੇਂਜ ਕਰਨਗੇ ਆ ਕੇ। ਦੂਸਰਾ ਪਾਣੀਆਂ ਦੀ ਇਹ ਕੀ ਗੱਲ ਕਰਨਗੇ, ਉਹ ਆਪ ਇਹਨਾਂ ਦਾ ਪ੍ਰੈਜੀਡੈਂਟ ਹੀ ਹਰਿਆਣੇ ਦਾ ਹੈਗਾ, ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਦੇ ਮੁੱਦਿਆਂ 'ਤੇ ਕੀ ਲੈ ਕੇ ਜਾਓਗੇ ਤੁਸੀਂ, ਤੁਸੀਂ ਕੀ ਬੋਲਣ ਜੋਗੇ ਹੋ, ਮੈਨੂੰ ਸਮਝ ਨਹੀਂ ਆਉਂਦੀ। ਚਲੋ ਬਾਲੀ ਜੀ, ਉਹ ਆਪ ਇਹ ਕੇਜਰੀਵਾਲ ਜੀ ਹਰਿਆਣੇ ਦੇ ਨੇ, ਓਕੇ ਓਕੇ ਮੰਨ ਲਓ, ਇਹੋ ਜਿਹੀ ਗੱਲ ਕਰਨਗੇ ਬਾਲੀ ਜੀ। ਹਰਿਆਣਾ ਉਹਨਾਂ ਦਾ ਸਿਸਟਮ ਹੀ ਨਹੀਂ ਹੈਗਾ ਭਾਰਤ ਦੇ ਅੰਗ ਹੈ, ਮੈਂ ਆਉਣਾ ਦੂਸਰੀ ਗੱਲ ਇਹ ਜੀ ਆਉਣਾ ਤੁਹਾਡੇ ਕੋਲ, ਤੁਸੀਂ ਪਾਣੀ ਦਾ ਅਮਰਿੰਦਰ ਸਿੰਘ ਜੀ ਨੇ 2004 'ਚ 2005 'ਚ ਉਹ ਰੱਦ ਕਰਤਾ ਸੀ ਜੀ ਜੀ, ਉਹਦੇ ਤੇ ਹੀ ਅਸੀਂ ਕਾਇਮ ਹੋ ਗਏ ਬਾਲੀ ਜੀ। ਆਉਣ ਵਾਲੇ ਸਮੇਂ 'ਚ ਵੀ ਅਮਰਿੰਦਰ ਸਿੰਘ ਜੀ ਨੇ ਤੁਹਾਡਾ ਵਿਊ ਪੁਆਇੰਟ ਆ ਗਿਆ, ਮੈਂ ਜਿਸ ਮੁੱਦੇ ਤੇ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਖਾਸ ਤੌਰ 'ਤੇ ਜਦੋਂ ਪਾਰਲੀਮੈਂਟ ਮੈਂਬਰ ਜਿਹੜਾ ਭਗਵੰਤ ਮਾਨ ਹੈ ਉਹਨੇ ਇਹ ਗੱਲ ਕਹੀ ਹੈ, ਆਪਾਂ ਕੈਪਟਨ ਅਮਰਿੰਦਰ ਦੀ ਗੱਲ ਕਰਦੇ ਹਾਂ, ਉਹ ਕਹਿੰਦਾ ਲੋਕਪਾਲ ਦਾ ਜਿਹੜਾ ਰੁਤਬਾ ਜਦੋਂ ਕੈਪਟਨ ਅਮਰਿੰਦਰ ਸਿੰਘ ਚੀਫ ਮਿਨਿਸਟਰ ਸੀ, ਉਸ ਨੇ ਨਾ ਉਹਦੇ ਪਰਖਤਰੇ ਬਰਕਿਸਾ ਲਾਲ ਸਿੰਘ, ਸ਼ਮਸ਼ੇਰ ਸਿੰਘ ਦੁੱਲੋਂ, ਬਾਲਮਕੰਦ ਸ਼ਰਮਾ, ਉਹਨਾਂ ਦੇ ਜਿਹੜੇ ਭ੍ਰਿਸ਼ਟਾਚਾਰ ਦੇ ਕੇਸ ਸੀਗੇ ਉਹਨਾਂ ਨੂੰ ਵੀ ਵਾਪਸ ਕਰਵਾਇਆ। ਉਹ ਕਹਿੰਦਾ ਵੀ ਇਹਦੇ ਤੋਂ ਕੀ ਉਮੀਦ ਰੱਖੀ ਜਾ ਸਕਦੀ ਹੈ। ਨਹੀਂ, ਹੁਣ ਭ੍ਰਿਸ਼ਟਾਚਾਰ ਦੀ ਇਹ ਗੱਲ ਕਰਦੇ ਹਾਂ, ਫਿਰ ਆਪਾਂ ਭ੍ਰਿਸ਼ਟਾਚਾਰ ਮੁੱਦੇ 'ਤੇ ਆ ਜਾਵਾਂਗੇ ਜੀ, ਕੋਈ ਗੱਲ ਨਹੀਂ, ਜਿਸ ਵੇਲੇ ਆਏਗੀ ਇਹ ਗੱਲ, ਅੱਜ ਜੋ ਦਿੱਲੀ ਦੇ ਵਿੱਚ ਹੋ ਰਿਹਾ ਉਹ ਤੁਹਾਨੂੰ ਵੀ ਪਤਾ ਹੈਗਾ, ਸਾਨੂੰ ਵੀ ਪਤਾ ਹੈਗਾ, ਓਕੇ, ਇਹ ਭ੍ਰਿਸ਼ਟਾਚਾਰ ਦੀਆਂ ਗੱਲਾਂ ਕਰ ਰਹੇ ਨੇ, ਫਿਰ ਹੁਣ ਆਪਾਂ ਭ੍ਰਿਸ਼ਟਾਚਾਰ 'ਤੇ ਗੱਲ ਕਰਾਂਗੇ, ਫਿਰ ਉਸ ਮੁੱਦੇ 'ਤੇ ਆ ਜਾਵਾਂਗੇ ਜੀ, ਕੋਈ ਗੱਲ ਨਹੀਂ ਜੀ ਜੀ। ਅੱਜ ਤਾਂ ਆਪਣਾ ਮੁੱਦਾ ਹੀ ਨਹੀਂ ਹੈਗਾ ਭ੍ਰਿਸ਼ਟਾਚਾਰ ਜੀ ਜੀ। ਇਹਨਾਂ ਦਾ ਕਹਿਣ ਕਿ ਕੈਪਟਨ ਅਮਰਿੰਦਰ ਦੇ ਰਾਜ ਦੀ ਗੱਲ ਕਰਦੇ ਆ, ਇਹਨਾਂ ਨੇ ਗੱਲ ਨਹੀਂ ਕੀਤੀ ਕਨਸੀਡੀ ਕੰਬੋਜ ਜਦੋਂ ਖਾਸ ਤੌਰ 'ਤੇ ਭਗਵੰਤ ਮਾਨ ਦਾ ਕਹਿਣਾ, ਇਹਨਾਂ ਦਾ ਕਹਿਣਾ ਕਿ ਦੂਜੇ ਪਾਸੇ ਦਿੱਲੀ 'ਚ ਜੋ ਕੁਝ ਹੋ ਰਿਹਾ ਉਹ ਵੀ ਸਭ ਦੇ ਸਾਹਮਣੇ ਆ। ਹਾਂ, ਅਗਲੀ ਵਾਰੀ ਤੁਸੀਂ ਇਹਨਾਂ ਨੂੰ ਬੁਲਾਓ, ਅਸੀਂ ਪ੍ਰਪੇਅਰਡ ਹੋ ਕੇ ਆਵਾਂਗੇ, ਬਿਲਕੁਲ ਇਹਨਾਂ ਦੀ ਸਾਰੀ ਕਾਰਗੁਜ਼ਾਰੀ ਦੱਸਾਂਗੇ ਦਿੱਲੀ ਦੀ, ਅਤੇ ਅਸੀਂ ਆਪਣੀ ਵੀ ਦੱਸਾਂਗੇ, ਸਾਡੇ ਤੋਂ ਜਿੰਨੇ ਆਰੋਪ ਲਾਣੇ ਲਾ ਲੈਣ, ਅਸੀਂ ਇਹਨਾਂ ਨੂੰ ਵਿਦ ਪ੍ਰੂਫ ਦੱਸਾਂਗੇ। ਹੋਰ ਓਕੇ ਓਕੇ ਓਕੇ, ਕਨਸੀਡੀ ਕੰਬੋਜ ਇਹਦੇ 'ਤੇ ਕਮੈਂਟ ਕਰਨਾ ਚਾਹੁੰਦੇ ਹੋ ਤੁਸੀਂ? ਜੀ, ਜਿਸ ਅਫਸਾਨੇ ਕੋ ਅੰਜਾਮ ਤੱਕ ਲਾਣਾ ਨਾ ਹੋ ਮੁਮਕਿਨ, ਉਸੇ ਇੱਕ ਖੂਬਸੂਰਤ ਮੋੜ ਦੇ ਕਰ ਛੋੜਨਾ ਅੱਛਾ। ਬਾਲੀ ਸਾਹਿਬ ਨੂੰ ਗੱਲ ਦਾ ਜਵਾਬ ਨਹੀਂ ਆ ਰਿਹਾ, ਇਧਰੋਂ ਦਿੱਲੀ ਪਹੁੰਚ ਗਏ। ਨਹੀਂ, ਕਿਹੜੀ ਗੱਲ ਦਾ ਜਵਾਬ ਨਹੀਂ ਆ ਰਿਹਾ, ਦੱਸੋ ਨਾ ਕਿਹੜੀ ਗੱਲ ਦਾ ਜਵਾਬ ਨਹੀਂ ਆ ਰਿਹਾ, ਤੁਸੀਂ ਐਵੇਂ ਕਹੀ ਜੋ ਗੱਲ ਦਾ ਜਵਾਬ ਨਹੀਂ ਪੁੱਛਿਆ, ਕੋਈ ਹੈ ਹੀ ਨਹੀਂ, ਕੋਈ ਤੇ ਅਗਲੀ ਵਾਰੀ ਦੱਸਾਂਗੇ। ਨਹੀਂ ਨਹੀਂ, ਕੋਈ ਮੁੱਦਾ ਹੀ ਨਹੀਂ ਹੈਗਾ ਭ੍ਰਿਸ਼ਟਾਚਾਰ ਦਾ, ਦਿੱਲੀ 'ਚ ਹੋ ਰਿਹਾ ਤੁਸੀਂ, ਮੈਂ ਮੇਰੀ ਗੱਲ ਤਾਂ ਹੋਵੇ, ਮੈਂ ਭ੍ਰਿਸ਼ਟਾਚਾਰ ਦੀ ਗੱਲ ਨਹੀਂ ਬੋਲਿਆ ਨਾ ਬਾਲੀ ਸਾਹਿਬ, ਭ੍ਰਿਸ਼ਟਾਚਾਰ ਦੀ ਮੈਂ ਗੱਲ ਕਰਾਂ, ਬਾਲੀ ਸਾਹਿਬ ਵਿੱਚ ਤਾਂ ਨਾ ਬੋਲੋ ਭਾਜੀ, ਗੱਲ ਸੁਣਨ ਦਾ, ਗੱਲ ਸੁਣਨ ਦੇ ਹੌਸਲਾ ਰੱਖੋ। ਗੱਲ ਇਹ ਹੈ ਕਿ ਭ੍ਰਿਸ਼ਟਾਚਾਰ ਦੇ ਉੱਤੇ ਕਾਂਗਰਸ ਪਾਰਟੀ ਨੂੰ ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਇੱਦਾਂ ਲੱਗਦਾ ਕਿ ਤੁਸੀਂ ਇਹਨਾਂ ਨੂੰ ਚੁੰਡੀਆਂ ਵੱਢ ਰਹੇ ਹੋ, ਕਿਉਂਕਿ ਜਵਾਬ ਕੋਈ ਨਹੀਂ ਹੈਗਾ। ਉਹ ਸਾਰੇ ਜੱਗ ਨੂੰ ਪਤਾ ਹੈ ਕਿ ਕਾਂਗਰਸ ਜਿਹੜੀ ਜੇ 544 ਸੀਟਾਂ 'ਚੋਂ 40 ਸੀਟਾਂ ਆਈਆਂ ਤਾਂ ਉਹਦੇ ਵਿੱਚ ਇੱਕ ਬੜੀ ਵੱਡੀ ਗੱਲ ਇਹ ਸੀ ਘੁਟਾਲਿਆਂ ਦੀ ਗੱਲ। ਚਲੋ ਆਪਾਂ ਪਾਰਲੀਮੈਂਟ ਦੇ ਮੁੱਦੇ 'ਤੇ ਆਪਾਂ ਬਾਅਦ 'ਚ ਆਉਂਦੇ ਹਾਂ, ਸਿਟੀ ਕੰਬੋਜ ਮੇਰੇ ਕੋਲ ਲਾਸਟ ਕਮੈਂਟ ਜਿਹੜਾ ਹੈਗਾ, ਸਿਰਫ ਕੈਪਟਨ ਅਮਰਿੰਦਰ ਦੀ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ। ਇਹਨਾਂ ਨੇ ਅੰਮ੍ਰਿਤਸਰ ਤੋਂ ਪਾਰਲੀਮੈਂਟ ਲੜੀ, ਉਸ ਤੋਂ ਬਾਅਦ ਇਹ ਪਾਰਲੀਮੈਂਟ 'ਚ ਨਹੀਂ ਗਏ। ਇਹਦਾ ਮਤਲਬ ਅੰਮ੍ਰਿਤਸਰ ਦੇ ਲੋਕਾਂ ਦੀ ਆਵਾਜ਼ ਜਿਹੜੀ ਪਾਰਲੀਮੈਂਟ 'ਚ ਉਠਾਉਣੀ ਸੀ ਉਹ ਨਹੀਂ ਉਠਾਈ, ਕੀ ਉਹ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਧੋਖਾ ਨਹੀਂ ਹੈ? ਜੀ ਜੀ ਜੀ, ਓਕੇ, ਇਸ ਮੁੱਦੇ ਦਾ ਜਵਾਬ ਇਹ ਜਵਾਬ ਕੀ ਦਿੰਦੇ ਨੇ, ਮੇਰਾ ਦਿਲ ਨਹੀਂ ਸੀ ਕਰਦਾ ਜਵਾਬ ਵੀ ਕਰਨਾ ਸੀ, ਤੁਹਾਡਾ ਦਿਲ ਨਹੀਂ ਸੀ ਕਰਦਾ ਜੋ ਜਵਾਬ ਆਪਾਂ ਇਹਨਾਂ ਕੋਲੋਂ ਲੈਣੇ ਆ, ਦੇਖੀ ਜਾਨ ਪੁੱਛੋ, ਇਹਨਾਂ ਦਾ ਦਿਲ ਨਹੀਂ ਸੀ ਕਰਦਾ ਜੋ ਗਏ ਨਹੀਂ। ਓਕੇ ਬਾਲੀ ਜੀ, ਮੇਰਾ ਜਿਹੜਾ ਕਮੈਂਟ ਹੈਗਾ ਤੁਹਾਡੇ ਬਾਰੇ ਉਹ ਇਹ ਹੈ ਕਿ ਜਿੱਦਾਂ ਪੰਜਾਬ 'ਚ ਸਿਚੁਏਸ਼ਨ ਬਣ ਰਹੀ ਹੈ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਹਾਕਮ ਤਿਰਤਾ ਹਾਈ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹੈਗੀ ਕਾਂਗਰਸ ਪਾਰਟੀ ਉਹ ਲੋਕਾਂ ਦਾ ਫਤਵਾ ਹਾਸਲ ਕਰਨ 'ਚ ਕਾਮਯਾਬ ਹੋਏਗੀ? 100% ਇਹਦੇ ਬਾਰੇ ਕੀ ਕਮੈਂਟ? 100% ਕੋਈ ਇਹਦੇ 'ਚ ਕੋਈ ਦੋ ਰਾਇ ਨਹੀਂ। ਜਿਹੜੀ ਐਂਟੀ ਕੰਪੈਂਸੀ ਹੈਗੀ ਹੈ ਅਕਾਲੀ ਦਲ ਦੀ 10 ਸਾਲ ਦੀ, ਜੇ ਅਸੀਂ 10 ਸਾਲ ਰਹਿ ਕੇ ਹਰਿਆਣੇ 'ਚੋਂ ਜਾ ਸਕਦੇ ਹਾਂ, ਜੇ ਅਸੀਂ 15 ਸਾਲ ਦਿੱਲੀ 'ਚੋਂ ਰਹਿ ਕੇ ਜਾ ਸਕਦੇ ਹਾਂ, ਉਹ ਪਾਰਟੀ ਵੀ ਜਾਏਗੀ ਅਤੇ ਕਾਂਗਰਸ ਹੀ ਫਤਵਾ ਹਾਸਲ ਕਰੇਗੀ, ਜਿੰਨਾ ਮਰਜ਼ੀ ਭੱਜ ਲੈ ਜੋ ਮਰਜ਼ੀ ਕਰ। ਓਕੇ, ਅਸੀਂ ਕਰਨ ਸਿਟੀ ਕੰਬੋਜ ਤੋਂ ਕਮੈਂਟ ਲੈਣਾ ਚਾਹਾਂਗੇ। ਦੇਖੋ, ਐਂਟੀ ਇਨਕੰਬੈਂਸੀ ਦੇਰ ਇਜ਼ ਨੋ ਡਾਊਟ ਅਕਾਲੀਆਂ ਦੇ ਖਿਲਾਫ ਬਹੁਤ ਹੈ, ਪਰ ਉਹ ਐਂਟੀ ਇਨਕੰਬੈਂਸੀ ਕਾਂਗਰਸ ਦੇ ਖਿਲਾਫ ਵੀ ਹੈ। ਔਰ ਮੈਂ ਇਹ ਸਮਝਦਾ ਕਿ ਖਾਲੀ ਐਂਟੀ ਇਨਕੰਬੈਂਸੀ 'ਤੇ ਜੇ ਤੁਸੀਂ ਡਿਪੈਂਡ ਹੋਵੋਗੇ
ਔਰ ਇਹ ਸੋਚੋਗੇ ਕਿ ਲੋਕ ਤੁਹਾਨੂੰ ਆਪਣੇ ਆਪ ਵੋਟਾਂ ਪਾ ਦੇਣ ਤਾਂ ਉਹ ਮੇਰਾ ਖਿਆਲ ਹੈ ਗਲਤ ਹੈ। ਕਾਂਗਰਸ ਨੂੰ ਔਰ ਆਮ ਆਦਮੀ ਪਾਰਟੀ ਨੂੰ ਵੀ, ਜੇ ਆਮ ਆਦਮੀ ਪਾਰਟੀ ਨੂੰ ਇਹ ਵੀ ਦੱਸਣਾ ਪਏਗਾ ਕਿ ਪੰਜਾਬ ਵਿੱਚ ਉਹ ਕੀ ਕਰਨਗੇ। ਜੀ ਜੀ, ਜੇ ਉਹ ਆਉਂਦੇ ਨੇ ਤਾਂ ਉਹਨਾਂ ਦਾ ਰੋਡ ਮੈਪ ਕੀ ਹੋਏਗਾ ਪੰਜਾਬ ਦੇ ਲੋਕਾਂ ਨੂੰ? ਉਸ ਮੁੱਦੇ ਤੇ ਆਪਾਂ ਫਿਰ ਕਿਸੇ ਮੌਕੇ ਤੇ ਗੱਲ ਕਰਾਂਗੇ। ਬਿਲਕੁਲ ਸੰਖੇਪ ਕਮੈਂਟ ਜਿਹੜਾ ਹੈਗਾ ਕਾਂਗਰਸ ਪਾਰਟੀ ਦੀ ਪਰਫਾਰਮੈਂਸ ਬਾਰੇ, ਤੁਹਾਨੂੰ ਲੱਗਦਾ ਕਿ ਲੋਕਾਂ ਦੇ ਜਿਹੜਾ ਹੈਗਾ ਉਹ ਆ ਸਕਦੀ ਹੈ, ਉਹਨਾਂ ਦੇ ਸੁਪਨਿਆਂ ਤੇ ਪੂਰਾ ਉਤਰ ਸਕਦੀ ਹੈ? ਨਹੀਂ, ਮੈਨੂੰ ਹਜੇ ਹੁਣ ਥੋੜਾ ਜਿਹਾ ਡਾਊਟ ਲੱਗ ਰਿਹਾ ਹੈ। ਹਾਲਾਂਕਿ ਮੈਨੂੰ ਜਦੋਂ ਕੈਪਟਨ ਬਣਾਏ ਸੀ ਉਦੋਂ ਮੈਨੂੰ ਥੋੜਾ ਜਿਹਾ ਲੱਗ ਰਿਹਾ ਸੀ ਕਿ ਪਾਰਟੀ ਦੇ ਲਈ ਸਾਰੇ ਇਕੱਠੇ ਹੋ ਜਾਣਗੇ ਔਰ ਉਹ ਚੱਲੇਗਾ, ਲੇਕਿਨ ਹੁਣ ਮੈਨੂੰ ਥੋੜੇ ਜਿਹੇ ਡਾਊਟ ਜ਼ਿਆਦਾ ਲੱਗ ਰਿਹਾ ਕਿ ਹਜੇ ਉਹ ਗੱਲ ਨਹੀਂ ਬਣ ਰਹੀ ਕਾਂਗਰਸ ਤੋਂ ਜੋ ਇੱਕ ਵਿਰੋਧੀ ਧਿਰ ਨੂੰ ਬਣਾਉਣੀ ਪੈਣੀ ਹੈ। ਜੀ ਜੀ, ਉਹ ਇੰਦਰਬੀਰ ਜੀ, ਥੈਂਕ ਯੂ ਵੈਰੀ ਮੱਚ। ਅਸੀਂ ਆਪਣੇ ਮਹਿਮਾਨਾਂ ਦੇ ਨਾਲ ਕਾਂਗਰਸ ਪਾਰਟੀ ਦੀ ਪਰਫਾਰਮੈਂਸ ਦੇ ਮੁੱਦੇ ਨੂੰ ਲੈ ਕੇ ਜਿਹੜੀ ਦੋ ਪੜਾਵੀ ਚਰਚਾ ਕੀਤੀ ਹੈ, ਇਹਦੇ ਬਾਰੇ ਕੋਈ ਦੋ ਰਾਵਾਂ ਨਹੀਂ। ਕਿਸੇ ਵੀ ਰਾਜਨੀਤਿਕ ਧਿਰ ਦੇ ਲਈ 10 ਸਾਲ ਸੱਤਾ 'ਚੋਂ ਬਾਹਰ ਰਹਿਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਇਮਤਿਹਾਨ ਹੈ। ਜਿੱਦਾਂ ਮੇਰੇ ਪੱਤਰਕਾਰ ਦੋਸਤ ਨੇ ਲਾਸਟ ਕਮੈਂਟ ਕੀਤੇ ਹੈ, ਕਾਂਗਰਸ ਪਾਰਟੀ ਨੂੰ ਆਪਣੇ ਸੁਪਨਿਆਂ ਦੀ ਸੱਤਾ ਹਾਸਲ ਕਰਨ ਦੇ ਲਈ ਅਜੇ ਆਹ ਕਾ ਦਰਿਆ ਪਾਰ ਕਰਨਾ ਪੈਣਾ। ਇਹਨਾਂ ਸਾਰੇ ਮੁੱਦਿਆਂ 'ਤੇ ਚਰਚਾ 'ਚ ਆਉਣ ਦੇ ਲਈ ਮੈਂ ਕਰਨ ਸਿੰਘ ਕੰਬੋਜ, ਇੰਦਰਪ੍ਰੀਤ ਜੀ ਔਰ ਕਾਂਗਰਸ ਪਾਰਟੀ ਵੱਲੋਂ ਗੁਰਵਿੰਦਰ ਬਾਲੀ ਜੀ, ਤਿੰਨਾਂ ਹੀ ਮਹਿਮਾਨਾਂ ਦਾ ਧੰਨਵਾਦੀ ਹਾਂ। ਇਹ ਦੋ ਪੜਾਵੀ ਚਰਚਾ ਬਾਰੇ ਦਰਸ਼ਕਾਂ ਨੇ ਆਪਣੀ ਕੋਈ ਰਾਏ ਦੇਣੀ ਹੋਵੇ, ਸਾਡਾ ਪਤਾ ਜਗਤਾਰ ਸਿੱਧੂ @globalpunjabtv.com।